दोस्तों सत श्री अकाल नमस्कार। ओवल दे मैदान विच इंडिया आस्ट्रेलिया विचकार WTC फाइनल खेडिया जाएगा, जिस विच आस्ट्रेलिया की टीम तो पहला भी आ चुकी है, लेकिन BCCI ने अज इंडिया की टीम घोषित की है, जिस विच सरप्राइज यह है कि अजिंक्य रहाणे नूं मौका दिता गया है। अजिंक्य रहाणे नूं पहला टीम चो कढ दिता गया ही, फिर उसका कॉन्ट्रैक्ट भी खत्म कर दिता ही। इसका मतलब यह सी कि इंडिया की BCCI ने उस वास्ते दरवाजे बंद कर दिते ही, लेकिन सुरेश अय्यर की इंजरी कारण ये BCCI नूं मोड़ के मजबूरन, पर अजिंक्य रहाणे ने भी डोमैसटिक रन बनाए सी ते IPL च भी तोड़फोड़ की है, लेकिन डोमैसटिक जो रन आए वह छोटिया टीमों के खिलाफ आए। यह जो बड़े खिलाड़ी होंगे उन्होंने रन जोड़े होंगे छोटिया टीमों खिलाफ वो गिने नहीं जाते, क्योंकि ज्यादा सानू सचिन भाजी का सचिन भाजी कह के 100 बनाते होंगे डोमैसटिक इसलिए दे, लेकिन वह आन का हक रखता है क्योंकि सरफराज की एवरेज तो उस तो बहुत ज्यादा है, लेकिन सरफराज में हम तुम इंग्लैंड एज ए डेब्यू नहीं करा सकते क्योंकि वह पहला मैच है, उन्होंने कैप नहीं दे सकते। इसलिए इंडियन BCCI ने पिछे मुड़ के फिर देखिया कि वह अजिंक्य रहाणे वापस लैके आए। आप टीम दस दें, रोहित शर्मा कैप्टन, गिल, पुजारा, विराट कोहली, KL राहुल, अजिंक्य रहाणे, KS भारत, रविंद्र जडेजा, आर अश्विन, मुहम्मद शमी, मुहम्मद सिराज, उमेश यादव, शार्दुल ठाकुर, अक्षर पटेल, जयदेव उनादकट, ये हैं जी 15 टीम बंदे, 2, 3, 4, 5, 6, 7, 8, 9, 10, 11, 12, 13, 14, 15 मेरे कोई रहत नहीं गया, सॉरी जो है। तो उस तो बाद इन्हों का रिकॉर्ड तुम दस दें, रोहित शर्मा ने 49 मैच खेडे 3379 रन बनाए, 45.7 की एवरेज ना, तो उन्हें बॉलिंग करवाते हुए 2 विकेट भी लिया हैं तो वो 900 हैं। उदो बाद गिल ने 15 मैचों में 890 रन बनाए, 34.2 की एवरेज ना, तो उसके 200 हैं। पुजारा ने 102 मैचों में 7154 रन बनाए हैं, 43.9 की एवरेज ना, उसके 1900 हैं, तो उसका 206 हाईएस्ट स्कोर है। विराट कोहली ने 108 मैच खेडे हैं, जिस 8416 रन बनाए, 48.9 की एवरेज ना, उसके 2800 हैं, तो 254 उसका हाईएस्ट स्कोर है विराट कोहली का। तो KL राहुल की गल कर लीए, KL राहुल 47 उन्हें मैच खेडे हैं, तो 2000 यानी कि 2642 रन बनाए, 33.4 की एवरेज ना, तो उसके 700 हैं, तो 199 उसका हाईएस्ट स्कोर है। तो फिर रहाणे की गल कर लीए, रहाणे ने 82 मैच खेडे हैं, 4931 रन बनाए हैं, तो 38.5 की एवरेज है, 188 उसका हाईएस्ट स्कोर है, उसने 1200 बनाए हैं, तो 2550 बनाए हैं रहाणे ने। उदो बाद KS भारत, जिसके सामने विकेट कीपर लिखा है, तो KS भारत ने 4 मैच खेडे हैं, उसका 101 स्कोर है, तो 20 की एवरेज है उसकी, तो उसका हाईएस्ट स्कोर 44 है। उस तो बाद जडेजा ने 64 मैच खेडे हैं, 2658 रन बनाए हैं, 35.9 की एवरेज ना, 264 उसका हाईएस्ट स्कोर है, तो उसने 300 बनाए, तो 850 लाइया हैं जडेजा ने। उस तो बाद आर अश्विन की गल की जाए तो उसने 92 मैचों में 3129 रन बनाए हैं, 27 की एवरेज ना, तो उसदियाँ 474 विकटा हैं, क्योंकि वह मेन बॉलर है अपना, तो विकटा उसदिया 474 हैं। तो लेकिन उसने जो भी है 5 बारी उसने 13 विकटा लिया हैं, तो उसका जो बैटिंग 124 हाईएस्ट स्कोर है अश्विन का, अश्विन ने यानी कि 3129 रन बनाए, 27 की एवरेज ना, तो 124 उसका हाईएस्ट स्कोर है, तो उसने 474 विकटा लिया, जिस 13 बारी 5 विकटा लिया। उदो बाद मुहम्मद शामी की गल करिए, 63 मैचों में 724 रन बनाए आ 11.9 के नाल, तो 225 विकटा हैं उस दियाँ। उदो बाद मुहम्मद सिराज की गल करिए, उन्हें 18 मैच खेडे हैं, जिस 79 रन बनाए, सर तुहानू पता रन नहीं बनते, उस तो 5 की एवरेज ना, लेकिन उसके 47 विकटा हैं, जो क्योंकि वह मेन बॉलर है इसलिए उसकी 47 विकटा हैं। तो उमेश यादव 56 मैच खेडे हैं, 454 रन बनाए हैं, तो उसके 11.6 की एवरेज ना, तो 168 विकटा हैं। शार्दुल ठाकुर की गल करिए, शार्दुल ठाकुर ने 8 मैच खेडे हैं, 254 रन बनाए हैं, 19.5 की एवरेज ना, तो 27 विकटा हैं। उस तो बाद अक्षर पटेल की गल की जाए, अक्षर पटेल की उन्हें 12 मैच खेडे हैं, 513 रन बनाए हैं, 84 उसका हाईएस्ट स्कोर आस्ट्रेलिया के खिलाफ है, 36.6 की एवरेज ना, तो उस तो बाद उसने 50 विकटा लिया हैं, तो उसने
ਤਾਂ ਰਿਕਾਰਡ ਬਣਾਇਆ ਹੋਇਆ ਹੈ 7 ਵਾਰੀ 5 ਵਿਕਟਾਂ ਲੈਣ ਦਾ। ਅਤੇ ਉਸ ਤੋਂ ਬਾਅਦ ਉਮੇਸ਼ ਯਾਦਵ ਦੀ ਗੱਲ, ਜੈਦੇਵ ਨਾਦਕਟ ਦੀ ਗੱਲ ਕੀਤੀ ਜਾਵੇ, ਉਸਨੇ 2 ਮੈਚ ਖੇਡੇ ਹਨ, ਉਹਨੇ 29 ਰਨ ਬਣਾਏ ਹਨ 14.5 ਦੀ ਐਵਰੇਜ ਨਾਲ, ਅਤੇ ਉਹਨੇ 3 ਵਿਕਟਾਂ ਲਈਆਂ। ਅਤੇ ਇਹ ਤਾਂ ਸੀ ਜੀ ਖਿਡਾਰੀ। ਇਹਦੇ ਵਿੱਚ ਹੁਣ ਅਕਸ਼ਰ, ਸ਼ਾਰਦੁਲ ਅਤੇ ਜਡੇਜਾ ਅਤੇ ਆਰ ਅਸ਼ਵਿਨ, ਇਹ ਤਾਂ ਹੈ ਆਲਰਾਊਂਡਰ। ਅਤੇ ਉੱਪਰ ਰੋਹਿਤ ਸ਼ਰਮਾ, ਗਿੱਲ, ਪੁਜਾਰਾ, ਕੋਹਲੀ, ਕੇ ਐਲ ਰਾਹੁਲ ਐਜ ਏ ਵਿਕਟਕੀਪਰ ਵੀ ਹੈ, ਅਤੇ ਰਹਾਣੇ, ਅਤੇ ਇਹ ਬੈਟਿੰਗ ਦੀ ਕਮਾਂਡ ਸੰਭਾਲਣਗੇ। ਅਤੇ ਉਸ ਤੋਂ ਬਾਅਦ ਬੋਲਿੰਗ ਮੈਨੂੰ ਲੱਗਦਾ ਮੁਹੰਮਦ ਸ਼ਾਮੀ, ਸਿਰਾਜ ਅਤੇ ਉਮੇਸ਼ ਯਾਦਵ ਨੂੰ ਮਿਲੂਗੀ ਜੇ ਇਹਨਾਂ ਨੇ 2 ਸਪਿਨਰਾਂ ਨਾਲ ਗਏ। ਪਰ ਜੇ ਇਹ 4 ਸਪਿਨਰਾਂ, 1 ਸਪਿਨਰ ਨਾਲ ਗਏ ਜਿੱਦਾਂ ਸੇਮ ਕੰਡੀਸ਼ਨ ਹੋਈ, ਤਾਂ ਫਿਰ ਮੈਨੂੰ ਲੱਗਦਾ ਇਹ ਖਿਲਾਉਣਗੇ ਮੁਹੰਮਦ ਸ਼ਾਮੀ, ਮੁਹੰਮਦ ਸਿਰਾਜ, ਉਮੇਸ਼ ਯਾਦਵ ਅਤੇ ਸ਼ਾਰਦੁਲ ਠਾਕਰ ਅਤੇ ਆਰ ਅਸ਼ਵਿਨ ਨੂੰ। ਪਰ ਜਿਸ ਤਰ੍ਹਾਂ ਕਿ ਲਾਸਟ ਵਾਰੀ ਵਿਰਾਟ ਕੋਹਲੀ ਨੇ ਕੀਤਾ ਸੀ, ਉਸਨੇ ਜਡੇਜਾ ਨੂੰ ਹੀ ਖਿਲਾਇਆ, ਆਰ ਅਸ਼ਵਿਨ ਨੂੰ ਬਾਹਰ ਬਿਠਾ ਲਿਆ, ਪਰ ਮੈਨੂੰ ਲੱਗਦਾ ਰੋਹਿਤ ਸ਼ਰਮਾ ਆਰ ਅਸ਼ਵਿਨ ਦੇ ਨਾਲ ਹੀ ਜਾਊਗਾ। ਲੇਕਿਨ ਦੋਸਤੋ ਗੱਲ ਇਹ ਨਹੀਂ ਗੀ, ਗੱਲ ਇਹ ਆ ਕਿ ਐਕਤੀ ਬਹੁਤ ਜ਼ਰੂਰੀ ਹੈ ਕਿ ਇਹ ਮੈਚ ਜਿੱਤੇ ਜਾਵੇ, ਕਿਉਂਕਿ ਆਪਾਂ ਏਸ਼ੀਆ ਕੱਪ, ਵਰਲਡ ਕੱਪ, 2020 ਸਭ ਕੁਝ ਹਾਰ ਚੁੱਕੇ ਹਾਂ। ਲੇਕਿਨ ਪਿਛਲੇ ਸਾਲ ਇੱਕ ਗਲਤੀ ਦੇ ਕਰਕੇ 2 ਦਿਨ ਪਹਿਲਾਂ ਆਪਾਂ ਟੀਮ ਘੋਸ਼ਿਤ ਕਰਤੀ ਸੀ, ਬਾਅਦ ਵਿੱਚ ਅਤੇ ਸਿਰਦਾਰ ਸਾਹਿਬ ਨੇ ਆ ਕੇ ਕਹਿਤਾ ਕਿ ਅਸੀਂ ਤਾਂ ਟੀਮ ਨਹੀਂ ਚੇਂਜ ਕਰਨੀ, ਅਤੇ ਆਪਾਂ ਗਲਤੀ ਕਰ ਗਏ ਅਤੇ ਹਾਰ ਗਏ ਸੀ। ਉਦੋਂ ਵੀ ਆਪਾਂ ਜਿੱਤ ਸਕਦੇ, ਆਪਾਂ ਹਮੇਸ਼ਾ ਸਟਰੋਂਗ ਟੀਮ ਆ, ਲੇਕਿਨ ਆਪਣੇ ਕਪਤਾਨਾਂ ਦੀ ਗਲਤੀ ਕਰਕੇ ਆਪਾਂ ਹਾਰ ਜਾ ਰਹੇ ਹਾਂ। ਲੇਕਿਨ ਮੈਨੂੰ ਲੱਗਦਾ ਐਕਤੀ ਆਸਟ੍ਰੇਲੀਆ ਤਕੜੀ ਟੀਮ ਆ, ਕਿਉਂਕਿ ਇੰਡੀਆ ਵਿੱਚ ਜੋ ਹੋਇਆ ਟਰਨਿੰਗ ਟਰੈਕ ਦੇ ਉੱਤੇ ਉਹ ਡਿਫਰੈਂਟ ਆ, ਲੇਕਿਨ ਆਸਟ੍ਰੇਲੀਆ ਦੇ ਵਿੱਚ ਸਮਿਥ ਅਤੇ ਲਵੁਸ਼ ਇਹ ਡਿਫਰੈਂਟ ਹੋਣਗੇ। ਇਸ ਲਈ ਦੋਸਤੋ ਇਹ ਈਜ਼ੀ ਨਹੀਂ ਹੈ ਇੰਡੀਆ ਵਾਸਤੇ, ਜੇ ਟਾਰਗੇਟ ਈਜ਼ੀ। ਅਤੇ ਤੁਹਾਡੇ ਨਾਲ ਦੂਜੀ ਜਿਹੜੀ ਮੈਂ ਗੱਲ ਕਰਦਾ ਸੀਗਾ, ਅਤੇ ਉਹਦੇ ਵਿੱਚ ਹੈ ਨਾ ਆਪਾਂ ਆਸਟ੍ਰੇਲੀਆ ਦੀ ਵੀ ਟੀਮ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਬਾਰਨਰ ਜਿਹੜਾ ਵਾ, ਹੋ ਸਕਦਾ ਨਾ ਕਿ ਬਾਰਨਰ ਵੀ ਫੋਰਮ ਦੇ ਵਿੱਚ ਜਿੱਦਾਂ ਅੱਜ ਕੱਲ੍ਹ ਆ ਰਿਹਾ ਵਾ, ਕਿ ਉਹ ਵੀ ਓਪਨਿੰਗ ਕਰੂਗਾ। ਲੇਕਿਨ ਉਹਨਾਂ ਨੇ ਰੈਨਸ਼ੋ ਨੂੰ ਪਾਇਆ ਵਿੱਚ, ਰੈਨਸ਼ੋ ਉਹਦੇ 'ਤੇ ਸਿਰ ਬਾਰਨਰ 'ਤੇ ਪ੍ਰੈਸ਼ਰ ਪਾਉਣ ਨੂੰ ਉਹਨਾਂ ਨੇ ਪਾਇਆ ਹੋਇਆ। ਅਤੇ ਉਹਨਾਂ ਦੀ ਟੀਮ ਜਿਹੜੀ ਸੀ ਆਸਟ੍ਰੇਲੀਆ ਦੀ, ਪੈਟ ਕੁਮਿੰਗਸ ਐਜ ਏ ਕੈਪਟਨ, ਸਕੋਟ ਬੋਲੰਡ ਬੋਲਰ, ਐਲੈਕਸ ਕੈਰੀ, ਉਸ ਤੋਂ ਬਾਅਦ ਕੈਮਰੋਨ ਗ੍ਰੀਨ, ਬਹੁਤ ਅੱਛੀ ਫੋਰਮ 'ਚ ਆ ਕੈਮਰੋਨ ਗ੍ਰੀਨ, ਉਹਦੀ ਗੇਂਦ ਹੈਲਦੀ ਵੀ ਆ, ਅਤੇ ਮਾਰਕੋਸ ਹੈਰਿਸ, ਜੈਸ ਹੈਜ਼ਲਵੁੱਡ, ਟ੍ਰੈਵਿਸ ਹੈਡ, ਜੋਸ ਇੰਗਲਿਸ਼, ਉਸਮਾਨ ਖਵਾਜਾ, ਮਾਰਨ ਲਵੁਸ਼, ਨਾਥਨ ਲਾਇਨ, ਇਜ ਡੇਂਜਰ ਬੋਲਰ ਓਨ ਓਵਲ ਤੀਜੇ, ਚੌਥੇ, ਪੰਜਵੇਂ ਦਿਨ। ਉਸ ਤੋਂ ਬਾਅਦ ਆ ਮਿਚਲ ਮਾਰਸ, ਟੋਡ ਮਰਫੀ, ਮੈਥਿਊ ਰੈਂਸੋ, ਇਹ ਉਹਨਾਂ ਨੇ ਪ੍ਰੈਸ਼ਰ ਬਣਾਇਆ ਉੱਤੇ ਬਾਰਨਰ 'ਤੇ, ਅਤੇ ਸਟੀਵਨ ਸਮਿਥ ਵਾਈਸ ਕੈਪਟਨ ਆ, ਜੇ ਕਿਤੇ ਪੇਟ ਕਮਿੰਗਸ ਬਾਹਰ ਹੋ ਗਿਆ, ਸਿਮਨ ਸਮਿਥ, ਜੋ ਕਿ ਇਹਨਾਂ ਦਾ ਮਾੜੀ ਜਿਹੜੀ ਚੀਜ਼ ਆ ਉਹ ਹੈਗੀ ਹੈ ਕੈਪਟਨ ਪੈਟ ਕਮਿੰਗਸ। ਜੇ ਪੈਟ ਕਮਿੰਗਸ ਇੰਡੀਆ ਕੁਛ ਬਾਹਰ ਹੋ ਗਿਆ ਨਾ, ਚਲੋ ਉਹ ਤਾਂ ਰੱਬ ਗਲਤੀ ਆ, ਉਹਦੇ ਮੰਮੀ ਡੈ ਨਹੀਂ ਠੀਕ ਸੀ, ਲੇਕਿਨ ਜੇ ਉਹ ਬਾਹਰ ਹੋ ਗਿਆ ਅਤੇ ਸਮਿਥ ਨੇ ਕਪਤਾਨੀ ਕੀਤੀ, ਤਾਂ ਆਪਾਂ ਅੱਧਾ ਮੈਚ ਉਦੋਂ ਹੀ ਹਾਰ ਜਾਣਾ, ਕਿਉਂਕਿ ਸਮਿਥ ਇਹ ਗੁੱਡ ਕੈਪਟਨ ਨਹੀਂ ਹੈ, ਦਿਮਾਗ ਵਾਲਾ ਬੰਦਾ ਵਾ। ਅਤੇ ਮਿਚਲ ਸਟਾਰਕ ਅਤੇ ਡੇਵਿਡ ਵਾਰਨਰ, ਲੇਕਿਨ ਦੋਸਤੋ ਇਹ ਮੈਂ ਹੈ ਨਾ ਗੱਲ ਕਰਨੀ ਚਾਹੁੰਦਾ ਮਿਚਲ ਸਟਾਰਕ ਦੀ। ਮਿਚਲ ਸਟਾਰਕ ਨੂੰ ਆਪਣੇ ਬੋਲਰ ਖੇਲ ਸਕਣਗੇ ਇੰਗਲੈਂਡ ਦੀ ਸੇਮ ਕੰਡੀਸ਼ਨ 'ਚ? ਇਹਨਾਂ ਤੋਂ ਬੋਲਟ ਇੱਥੇ ਆਈ ਪੀ ਐਲ ਦੇ ਵਿੱਚ ਨਹੀਂ ਖੇਲ ਆਉਂਦਾ, ਗੇਂਦ ਅੰਦਰ ਆਉਂਦੀ ਆ, ਪੈਰ 'ਤੇ ਲੱਗਦੀ ਆ, ਬੈਟ ਕਿਤੇ ਆ, ਪੈਡ ਕਿਤੇ ਆ, ਐਲ ਬੀ ਡਬਲਯੂ ਉਂਗਲੀ ਖੜੀ ਹੁੰਦੀ ਆ। ਹੁਣ ਦੇਖਣ ਵਾਲੀ ਗੱਲ ਇਹ ਆ ਕਿ ਇਸ ਵਰਲਡ ਕੱਪ ਜਿਹੜਾ ਡਬਲਯੂ ਟੀ ਸੀ ਦਾ ਫਾਈਨਲ ਹੋਣਾ, ਉਸ ਤੋਂ ਬਾਅਦ ਵੀ ਰੋਹਿਤ ਸ਼ਰਮਾ ਆ ਕੇ ਇਹੀ ਕਹਿੰਦਾ ਕਿ 10 ਮਿੰਟ ਖਰਾਬ ਹੋਏ, ਐਤੀ ਐਕਸੈਪਟ ਨਹੀਂ ਹੋਣਾ, ਇਸ ਲਈ ਦਿਲਾਂ ਨਾਲ ਨਾ ਖੇਡੋ, ਐਤੀ ਕੱਪ ਚਾਹੀਦਾ, ਕੱਪ ਤੋਂ ਥੱਲੇ ਕੋਈ ਗੱਲ ਨਹੀਂ ਦੋਸਤੋ, ਕੱਪ ਮਿਲਣਾ ਚਾਹੀਦਾ, ਹੋਰ ਕੁਛ ਨਹੀਂ। ਬੀ ਸੀ ਸੀ ਆਈ ਸਖਤੀ ਨਾ ਰਹੋ, ਇੱਥੇ ਐਕਤੀ ਜੋ ਵੀ ਅੱਜ ਤੁਸੀਂ ਕਿਹਾ ਸੀ ਆਈ ਪੀ ਐਲ ਵਿੱਚ ਰੈਸਟ ਕਰਨਗੇ, ਵੱਡੇ ਖਿਡਾਰੀ ਕੋਈ ਰੈਸਟ ਨਹੀਂ ਕਰ ਰਿਹਾ, ਸਾਰੇ ਖੇਲਦੇ ਪਏ, ਸਾਰੇ ਮੈਚ ਖੇਲਦੇ ਪਏ, ਟੋਟਲ ਮੈਚ ਖੇਲਦੇ ਪਏ ਆ, ਕੋਈ ਰੈਸਟ ਨਹੀਂ ਹੋ ਰਹੀ, ਕੋਈ ਰੈੱਡ ਬਾਲ ਦੇ ਨਾਲ ਪ੍ਰੈਕਟਿਸ ਨਹੀਂ ਹੋ ਰਹੀ। ਇਸ ਲਈ ਬੀ ਸੀ ਸੀ ਆਈ ਹੁਣ ਕੁਛ 7 ਮੈਚ ਆਈ ਪੀ ਐਲ ਦੇ ਲੰਘ ਚੁੱਕੇ ਆ, ਅਗਲੇ 7 ਰਹਿੰਦੇ ਆ, ਅਤੇ ਹੁਣ ਟੀਮਾਂ ਦੀ ਹਲਾਲਤ ਹੀ ਇਹ ਆ ਕਿ ਇਹ ਆਪਣੇ ਸਟਾਰ ਜਿਹੜੇ ਖਿਡਾਰੀ ਉਹਨਾਂ ਨੂੰ ਰੈਸਟ ਨਹੀਂ ਦੇ ਸਕਦੇ। ਹੁਣ ਦੇਖਣਾ ਬੀ ਸੀ ਸੀ ਆਈ ਤੁਹਾਡਾ ਫਰਜ਼ ਬਣਦਾ ਕਿ ਇੰਡੀਅਨ ਕ੍ਰਿਕਟਰ ਜਿਹੜੇ ਬੀ ਸੀ ਆਈ ਪੀ ਐਲ 'ਚ ਖੇਲਦੇ, ਜਿਹਨਾਂ ਨੇ ਡਬਲਯੂ ਟੀ ਸੀ ਦਾ ਫਾਈਨਲ ਖੇਲਣਾ, ਉਹਨਾਂ ਨੂੰ ਰੈਸਟ ਕਿੱਦਾਂ ਦਿੱਤੀ ਜਾਂਦੀ ਹੈ, ਵਰਕਆਊਟ ਕਿੱਦਾਂ ਕੀਤਾ ਜਾਂਦਾ, ਨਹੀਂ ਤਾਂ ਬਹੁਤ ਮੁਸ਼ਕਲ ਹੋ ਜਾਣਾ ਜੇ ਕੋਈ ਇੰਜਰੀ ਆ ਗਈ ਤਾਂ। ਐਸੀ ਜਿਹੜੀ ਟੀਮ ਆ ਚੁਣੀ ਆ, ਇਹ ਪਰਫੈਕਟ ਟੀਮ ਚੁਣੀ ਗਈ ਆ, ਇਹੀ ਚੁਣਨੀ ਸੀ, ਲੇਕਿਨ ਇੰਜਰੀ ਜੇ ਕੋਈ ਆ ਗਈ ਫਿਰ ਬੀ ਸੀ ਸੀ ਆਈ ਸੋਚਿਓ, ਕਿਉਂਕਿ ਆਈ ਪੀ ਐਲ ਕਿਤੇ ਐਕਤੀ ਫਿਰ ਡਬਲਯੂ ਟੀ ਸੀ ਦਾ ਫਾਈਨਲ ਦਾ ਖਿਤਾਬ ਨਾ ਲੈ ਜਾਵੇ, ਕਿਉਂਕਿ ਅਗਲੇ ਸਾਲ ਮੈਨੂੰ ਨਹੀਂ ਲੱਗਦਾ, ਕਿਉਂਕਿ ਇੰਗਲੈਂਡ ਬਹੁਤ ਸਟਰੋਂਗ ਆ ਰਹੀ ਹੈ, ਐਸੀ ਅਗਲੇ ਸਾਲ ਕੰਪੀਟੀਸ਼ਨ ਜ਼ਿਆਦਾ ਖਤਰਨਾਕ ਹੋਣਾ, ਐਤੀ ਆਪਾਂ ਫਾਈਨਲ 'ਚ ਦੂਜੀ ਵਾਰ ਲਗਾਤਾਰ। ਇਹ ਹੁਣ ਬੀ ਸੀ ਸੀ ਆਈ ਤੁਸੀਂ ਸੋਚਣਾ ਜਿਹੜੇ ਖਿਲਾੜੀ ਆਈ ਪੀ ਐਲ 'ਚ ਖੇਲਦੇ ਆ ਕੀ ਕਰਦੇ। ਓਕੇ ਦੋਸਤੋ ਇੰਨਾ ਸੀ, ਸਤਿ ਸ਼੍ਰੀ ਅਕਾਲ, ਪਲੀਜ਼ ਸਬਸਕ੍ਰਾਈਬ ਮਾਈ ਚੈਨਲ ਪਵਨ ਭਾਰਦਵਾਜ।
यूके तो देसी ड्राइवर ते नाल मैं आज अपने चैनल का नाम चेंज करके पवन यूके देसी ड्राइवर कर दिता। प्लीज सबसक्राइब माई चैनल। थैंक यू दोस्तों।